अस्सलाम वालेकुम दोस्तों, की हाल चाल ने तुहाडा? ठीक ठाक हो? उम्मीद करदा तुसी माशाल्लाह ठीक ठाक होवोगे। ते अज तुहानू मैं दो शख्सियत नाल मिलाना चाह रहा हैगा, ते उहनां दे नाल आपां दुबई दा एक्सपीरियंस किस तरह रहा वा, तो इहनां दे नाल आपां जरूर शेयर करदे हां। ते तुसी सुनो कि इहनां दे तासरात है ने दुबई विच आना चाहीदा वा, ते किदां आना चाहीदा वा, या तुहाडे कोल कोई सरमाया होना चाहीदा वा, या स्किल जो भी आ ये तुहाडे नाल शेयर करदे ने, ते आपां इहनां दा जरूर सुनदे ने। अस्सलाम वालेकुम निकाश भाई। अस्सलाम वालेकुम नुसमान भाई। अच्छा, मैं ये पूछना चाहना तो अपने दोस्तों भी जरा सुनना चाहना कि हर बंदे का यह माइंड आ, दिल करता वा कि मैं दुबई जावा, तो दुबई आया कि आना चाहिए बंद या नहीं आना चाहिए? देखो ना, अगर आना भी चाहिए तो अपना पहले वो सारा प्रोसीजर अपना अगला पिछला निज़ाम देख के आन, तो अच्छे अरबाब के नाल थ्रू कॉन्टैक्ट करके अपना वीज़ा एक अच्छे तरीके नाल लैके, ये नहीं कि वो फस जान गलत जगह पर आ जान, ठीक है ना जी। तो उस तो बाद अगला जॉब का अपना देखन प्रोसीजर कि मैनू की सैलरी मिल रही है, मेरा रहन सहन किवें है, मैं अपना अगला खर्चा अफोर्ड कर सकना नहीं कर सकता, यानी कि टोटल मालूमात लैके ना फिर इंसान आवे। इत्थे तुसी इह कह सकदे इत्थे इंसान जिहड़ा साह लैंदा वा उह वी मुल है? उह वी मुल है जी, पानी तो है ही हर चीज़, एनी वन जो भी है ना तुहाडा, रहन सहन खान पीन साह तक वो तुहाडा मुलदा है, मुलदा है जी। अच्छा कि निकाश भाई तुहानू किन्नी देर हो गई इत्थे आया नू? मैनू एक मंथ हो गया जी इत्थे आया नू। ठीक हो गया। तो समान भाई तुहानू किन्नी देर हो गई इत्थे आया नू? एक साल हो गया भाई। तो समान भाई तुसी की कर रहे हो इत्थे? भाईयां प्रॉपर्टी डीलर दा काम कर रहे हैं ना, लेकिन कोई काम कुम कोई सीखा कोई नहीं सीखा, आ गया इत्थे लेकिन जलील ही हो रहे हैं। नहीं, जलील मतलब के किदा हो रहे हो तुसी? अरे बाबा को वीजा लिया होया। ओके। ओ कदी धमकियां ला देंदे आ तुहाडा वीजा कैंसल कर देना, कदी की कर देना जी। इहदी रीजन इह वा कि तुसी उहनां दे पैसे देने होणगे? ਭਾਈ ਨਾ ਅਸੀਂ ਪੈਸੇ ਦੇਣੇ ਨਹੀਂ ਗੇ ਬਲਕਿ ਉਲਟੇ ਅਸੀਂ ਲੈਣੇ ਆ। ਠੀਕ ਹੋ ਗਿਆ, ਤਾਂ ਵੀ ਉਹ ਤੁਹਾਨੂੰ ਧਮਕੀਆਂ ਲਾਉਂਦੇ ਆ। ਕਹਿਣ ਦਾ ਮਕਸਦ ਹੈ ਭਾਈ ਨੇ ਕਿ ਅਗਰ ਤੁਸੀਂ ਆਪਣਾ ਪੈਸਾ ਮੰਗਦੇ ਹੋ ਨਾ ਤੇ ਤੁਹਾਨੂੰ ਧਮਕੀਆਂ ਲਾਉਣੀ ਸ਼ੁਰੂ ਕਰ ਦਿੰਦੇ ਆ, ਯਾਨੀ ਕਿ ਤੁਹਾਨੂੰ ਥੱਲੇ ਲਾ ਕੇ ਰੱਖਦੇ ਨੇ, ਥੱਲੇ ਲਾ ਕੇ ਰੱਖਦੇ। ਸਹੀ ਹੋ ਗਿਆ। ਇਸ ਚੀਜ਼ ਤੋਂ ਤੁਹਾਨੂੰ ਕਿਹਾ ਕਿ ਪਹਿਲੇ ਵੇਖ ਕੇ ਅਰਬਾਬ ਨੂੰ ਆਉਣਾ ਹੈ ਕਿ ਅਰਬਾਬ ਅੱਛਾ ਤੁਹਾਨੂੰ ਕੱਲ ਨੂੰ ਤੁਹਾਡੇ ਨਾਲ ਅੱਛਾ ਰਿਸਪੌਂਸ ਕਰੇਗਾ, ਤੁਹਾਨੂੰ ਅੱਛੀ ਡੀਲਿੰਗ ਕਰੇਗਾ, ਤੇ ਫਿਰ ਆ ਜਾਓ, ਮੋਸਟ ਵੈਲਕਮ ਹੈ ਇੱਥੇ ਸਾਰੇ ਭਾਈਆਂ ਨੂੰ, ਮੋਸਟ ਵੈਲਕਮ, ਵਰਨਾ ਨਾ ਹੋ। अच्छा, तुसी दोस्तों नूं मशवरा देना चाहोगे कि जिहड़ा भी आंदा है तुहानू कम से कम दो महीने का तीन महीने का तुहानू बैकअप होना चाहिए? दो तीन महीने तो एवं गुजर जाते हैं जी, कम से कम छे महीने का बैकअप होना चाहिए तुहाडे कोल, खाण पीण दा रहायश दा तुहाडा महीने दा तुहाडे कोल बैकअप होना चाहिए, फिर तुसी जनाब इत्थे आ सकते हो, ईजीली अपने आप नूं वर्क कर सकते हो, वरना नहीं फिर तुसी जलील ही होना इत्थे आके। सही हो गया। तो इंसान नूं किदां आना चाहिए इत्थे दुबई आते ने? सिर्फ चाह दे नाल आना चाहिए वा कि मेरी ख्वाहिश है मैं दुबई जावां, या कुछ नाल मतलब अपनी स्किल? नहीं नहीं, माइंड दे विच ना अपने तुहाडे ड्रीम्स होने चाहिए ने अच्छे, अगर तुसी वैसे इंजॉय करन आए तो फिर तुसी जिस तरह मर्जी आ जाओ, अगर तुसी कुछ इत्थे यानी कि कमान आए हो फिर तुहाडे ड्रीम्स होने चाहिए, मजबूत ड्रीम होने चाहिए, खुद तुहानू मजबूत होना चाहिए। ते दुबई तुहाडे दुबई तुहाडे ड्रीम पूरे करदा वा, ये कोई शक नहीं है। कहिंदे आ जी समुंदर आ पैसे दा, इत्थों जिन्नी मर्जी तुसी एक बाल्टी कढ लो, दो कढ लो, दस कढ लो, सौ कढ लो, हज़ार कढ लो, तुहाडी हिम्मत आ, समुंदर आ जी पैसे दा, इत्थे कोई शक नहीं है। आया कि तुसी कोई तुहाडा इत्थे महीना डेढ़ महीना हो गया तुहानू, आई थिंक कोई एक्सपीरियंस तुहानू डेढ़ महीने विच तुसी कुछ कोई दोस्तां दे नाल शेयर करना चाहो कि तुसी आ देखिया वा, इंज नहीं करना हैगा, इंज करना हैगा, फिर समान भाई को जरा इन्हों का डेढ़ साल साल का एक्सपीरियंस इन्होंने वो मशवरा करते हैं। की तुम दसी इतने इतने सिर खजल कुआरी? ठीक हो गया, यानी कि पिछे घर माँ प्यो संगीत गुठा रखते हैं कि असं दुबई जाना, सानू पैसे घलो, वो बेचारे चढ़िया होंगे सही, जो आने उस टाइम पता चलता अभी कितने। सही हो गया। आ सिर्फ आ जिहड़ियां बिल्डिंगां ने ना जी, सानू आ पैंचे दा वड्डी वड्डी बिल्डिंगां ने जिहड़ियां आ जिहड़ियां आ सानू जनाब खिच के लैनियां। सही है, थल्ले खड़े हो के असीं कहिंदे असीं बहुत छोटे आ, बस ही बहुत छोटे हैं। अच्छा समान भाई, तुहाडा साल का डेढ़ साल का एक्सपीरियंस हो गया, तुसी की इहनूं सिख्या है, तू की करना चाहिए अगर इंसान नूं? इंसान नूं भाई यही करना चाहिए वा, अगर तुसी दुबई आना ना तो तुसी देख सोच के आवो कि मैं किस बंदे को जा रहा हूँ। ठीक है, ठीक है, लोग दसदे कुछ आ, अगे हुंदा कुछ वा। सही हो गया। उत्थे तुहानूं बड़े उच्चे उच्चे खाब दिखाउंदे आ सीन, आपदा वीजा वेचण दी बारों, लेकिन इत्थे आण के ओह रगड़ा फेर जांदे आ, कोई गल नहीं बनती, सही हो काम गया। कोई नहीं गा, धक्के खा रहे होंगे, अगे जाके कहते लै भाई आपका काम कर लो किसी होर पासे जाके, साडे को नहीं तुसी करना था। सही हो, वीजा कैंसिल कर देंदे इस दलील जलालत। सही हो गया। तो समान भाई मैं एक गल होर पूछना चाहवागा, अपन दोस्तों दसी तो जाने, अपन बैकअप लैके आना चाहिए है, तो आया कि
ਇੱਕ ਤੁਸੀਂ ਰੂਮ 'ਚ ਲੈ ਰਹੇ ਹੋ, ਤੁਸੀਂ ਕਿੰਨੇ ਬੰਦੇ ਰਹਿ ਰਹੇ ਹੋ ਰੂਮ ਦੇ ਵਿੱਚ? ਰੂਮ ਦੇ ਵਿੱਚ ਅਸੀਂ ਤਿੰਨ ਬੰਦੇ ਰਹਿ ਰਹੇ ਹਾਂ। ਕਿੰਨਾ ਤੁਸੀਂ ਰੈਂਟ ਦਿੰਦੇ ਹੋ ਮਹੀਨੇ ਦਾ? ਅਸੀਂ ਮਹੀਨੇ ਦਾ ਤਕਰੀਬਨ 500 ਰੁਪਏ ਸਿਰਫ ਰੈਂਟ ਰੈਂਟ ਹੀ ਆ, ਇੱਕ ਬੰਦੇ ਦਾ। ਇੱਕ ਬੰਦੇ ਦਾ ਯਾਨੀ ਕਿ 1500 ਰੁਪਏ ਰੈਂਟ ਹੋ ਗਿਆ, ਸਿਰਫ ਕੱਲਾ ਰੈਂਟ ਆ, ਬਿਜਲੀ ਪਾਣੀ ਨਹੀਂ ਉਹਦੇ ਵਿੱਚ। ਯਾਨੀ ਬਿਜਲੀ ਪਾਣੀ ਪਾ ਕੇ 2000 ਰੁਪਏ ਤੁਹਾਨੂੰ ਆ ਜਾਂਦਾ, 2000 ਆ ਜਾਂਦਾ। ਇਦਾਂ ਹੀ ਆ ਤੇ ਖਾਣ ਪੀਣ ਤੁਹਾਡਾ ਲੈਦਾ, ਤੇ ਖਾਣ ਪੀਣ ਕਿੰਨੇ ਦਾ ਕਰ ਲੈਂਦੇ ਤੁਸੀਂ? ਤਕਰੀਬਨ ਘੱਟ ਤੋਂ ਘੱਟ ਵੀ ਕੰਜੂਸੀ ਕਰੀ ਹੈ ਨਾ, ਕੰਜੂਸੀ ਕਰੀਏ 500 ਰੁਪਏ ਪੱਕਾ ਵਾ ਯਾਰ। ਯਾਨੀ ਕਿ ਤੁਸੀਂ ਇਸ ਟਾਈਮ 1000-1100 ਰੁਪਏ ਦੇ ਵਿੱਚ ਖਾਣ ਪੀਣ ਤੇ ਰਿਹਾਇਸ਼ ਰੱਖੀ ਹੈ, ਰਿਹਾਇਸ਼ ਰੱਖੀ, ਉਸ ਬਾਅਦ ਜੁੱਤੀ ਕੱਪੜਾ ਨਹੀਂ? ਅੱਛਾ ਨਕਾਸ਼ ਭਾਈ, ਤੁਸੀਂ ਤੁਹਾਨੂੰ ਇੱਕ ਮਹੀਨਾ ਗੁਜ਼ਰ ਗਿਆ, ਤੁਸੀਂ ਕਿੰਨੇ 'ਚ ਲਿਆ ਰੂਮ? ਮੈਂ ਭਾਜਨ ਫਿਲਹਾਲ ਇਕੱਲੇ ਹੀ ਰਹਿ ਰਿਹਾ। ਇਕੱਲੇ ਰਹਿ ਰਹੇ ਹੋ? ਮੈਂ ਇਕੱਲੇ ਹੀ ਰਹਿ ਰਿਹਾ ਤੇ ਮੈਂ ਭਾਜਨ, ਮੈਨੂੰ ਰੂਮ ਪੈ ਰਿਹਾ 1500 'ਚ। 1500 ਰੁਪਏ ਵਿੱਚ ਬਿਜਲੀ ਪਾਣੀ? ਬਿਜਲੀ ਪਾਣੀ ਮੇਰਾ ਯਾਨੀ ਕਿ ਉਹ ਬਾਅਦ ਸਿਰਫ ਰਿਹਾਇਸ਼। ਤੇ ਖਾਣ ਪੀਣ ਤੁਸੀਂ ਕਿੰਨੇ ਕੁ ਦਾ ਕੀਤਾ ਵਾ ਜੀ? ਮੇਰਾ ਖਾਣ ਪੀਣ ਜੀ ਉਹੀ ਭਾਈ ਉਸਮਾਨ ਦੇ ਮੁਤਾਬਿਕ ਜੀ, ਕੰਜੂਸੀ ਨਾਲ ਖਾਈਏ ਤੇ ਫਿਰ ਉਹੀ 500 ਹੈ, ਜੇ ਅਗਰ ਅਸੀਂ ਆਪਣੀ ਖਾਹਿਸ਼ਾਂ ਦੇ ਮੁਤਾਬਿਕ ਖੁੱਲ ਕੇ ਖਾਈਏ ਤੇ ਫਿਰ 1100-1100 ਦੇ ਵਿੱਚ ਉਹ ਖੁੱਲ ਜਾਂਦਾ ਤੁਹਾਡਾ। ਸਹੀ ਹੋ, ਮੈਂ ਮੁਰਤਜ਼ਾ ਭਾਈ ਇੱਥੇ ਦੋ ਹੋਰ ਆਪਣੇ ਦੋਸਤ ਨੇ, ਉਹਨਾਂ ਨਾਲ ਮਿਲਾਵਾਂਗਾ। ਉਹਨਾਂ ਦੇ ਰਬਾਬ ਨੇ ਉਹਨਾਂ ਨੂੰ ਵੀਜ਼ਾ ਦਿੱਤਾ, ਵੀਜ਼ਾ ਦੇਣ ਤੋਂ ਬਾਅਦ ਉਹਨਾਂ ਨੂੰ ਵਿਚਾਰਿਆਂ ਨੂੰ ਕੰਮ ਸਾਲ ਕਰਾਇਆ, ਉਸ ਤੋਂ ਬਾਅਦ ਉਹਨਾਂ ਨੂੰ ਕੱਢ ਦਿੱਤਾ। ਅੱਛਾ, ਹਾਂਜੀ, ਇਸ ਤਰ੍ਹਾਂ ਦੇ ਵੀ ਲੋਕ ਇੱਥੇ ਨੇ। ਯਾਨੀ ਕਿ ਠੱਗੀ ਤੇ ਫਰਾਡ ਆਪਣੇ ਮੁਲਕਾਂ ਨਾਲੋਂ ਇੱਥੇ ਜ਼ਿਆਦਾ ਵਾ? ਇੱਥੇ ਜ਼ਿਆਦਾ ਵਾ। ਨਹੀਂ, ਇੱਥੇ ਆਪਣੇ ਜਿਹੜੇ ਸਾਡੇ ਆਪਣੇ ਆ ਨਾ, ਉਹ ਠੱਗ ਕਰਦੇ, ਇਹ ਮੁਲਕ ਨਹੀਂ ਠੱਗ ਕਰਦਾ। ਮੁਲਕ ਨਹੀਂ ਠੱਗ ਕਰਦਾ, ਇਹ ਮੁਲਕ ਨਹੀਂ ਠੱਗ ਕਰਦਾ। 1 ਲੱਖ ਰੁਪਏ ਤੁਹਾਡੇ ਕੋਲ ਜਿਹੜੇ ਅਸਲ ਰਬਾਬ ਨੇ ਉਹ ਠੱਗ ਨਹੀਂ ਕਰਦੇ, ਲੇਕਿਨ ਜਿਹੜੇ ਇੱਥੇ ਦੇਸੀ ਆ ਕੇ ਰਬਾਬ ਬਣੇ ਹੋਏ ਨੇ ਨਾ ਭਾਜਨ, ਸਾਡੇ ਤੇਰੇ ਮੇਰੇ ਵਰਗੇ ਬੰਦੇ ਕਹਿ ਸਕਦੇ, ਤੇਰੇ ਮੇਰੇ ਵਰਗੇ ਜਿਹੜੇ ਰਬਾਬ ਬਣ ਜਾਂਦੇ ਨੇ ਉਹ ਠੱਗ ਕਰਦੇ ਨੇ। ਜਿਹੜਾ ਮੁਲਕ ਹੈ, ਮੁਲਕ ਤੇ ਬਹੁਤ ਅੱਛਾ, ਇੱਥੋਂ ਦੇ ਮੁਲਕ ਦੇ ਲੋਕ ਬਹੁਤ ਅੱਛੇ ਨੇ, ਕੋਈ ਸ਼ੱਕ ਨਹੀਂ, ਇੱਥੋਂ ਦੇ ਬਾਦਸ਼ਾਹ ਬਹੁਤ ਅੱਛੇ ਨੇ, ਕੋਈ ਸ਼ੱਕ ਨਹੀਂ, ਸਿਆਸਤ ਬਹੁਤ ਅੱਛੀ ਹੈ। ਤੁਹਾਨੂੰ ਦੱਸਿਆ ਅਗਰ ਤੁਹਾਡੇ ਕੋਲ ਅੱਛਾ ਯਾਨੀ ਕਿ ਕਾਰੋਬਾਰ ਕਰਨ ਦਾ ਸਲੀਕਾ ਹੈ, ਤੁਹਾਡੇ ਕੋਲ ਇਤਨੀ ਇਨਵੈਸਟਮੈਂਟ ਹੈ ਤੇ ਤੁਸੀਂ ਇੱਥੇ ਆ ਕੇ ਬਹੁਤ ਬਾਦਸ਼ਾਹੀ ਜ਼ਿੰਦਗੀ ਗੁਜ਼ਾਰ ਸਕਦੇ। ਸਹੀ ਹੋ ਗਿਆ ਜੀ, ਤੁਹਾਡੇ ਤੇ ਡਿਪੈਂਡ ਕਰਦਾ ਨਾ ਭਾਈ ਜਾਨ। ਤੇ ਸਮਾਨ ਭਾਈ, ਮੈਂ ਤੁਹਾਨੂੰ ਇੱਕ ਕੁਐਸਚਨ ਪੁੱਛਾਂਗਾ ਹੋਰ। ਇੱਥੇ ਜਿਹੜੇ ਬੰਦੇ ਆਉਂਦੇ ਨੇ ਸੈਲਰੀ ਬੇਸ ਤੇ ਕੰਮ ਕਰਦੇ ਨੇ, ਉਹਨਾਂ ਦੀ ਸੈਲਰੀ ਕਿੰਨੀ ਕੁ ਹੁੰਦੀ ਹੈ ਜੀ? ਤਕਰੀਬਨ ਸੈਲਰੀ ਇਹੀ ਆ 800-1000, ਜ਼ਿਆਦਾ ਜ਼ਿਆਦਾ 1500 ਰੁਪਈਆ। ਯਾਨੀ ਕਿ ਜਿਹੜਾ ਲੇਬਰ ਤਬਕਾ ਜਿਹਨੂੰ ਆਪਾਂ ਕਹਿੰਦੇ ਹਾਂ। ਅੱਛਾ, ਜਿਹੜਾ ਕੋਈ ਪੜ੍ਹਿਆ ਲਿਖਿਆ ਆ ਜਾਂਦਾ, ਜਿਹਨੇ ਕੋਈ ਕੋਰਸ ਕੋਰਸ ਕੀਤਾ ਹੋਇਆ ਵਾ, ਤਾਂ ਉਹਦੀ ਸੈਲਰੀ 2000-2200? ਨਹੀਂ, ਉਹ ਵੀ ਮੈਕਸਿਮਮ 2500 ਤੱਕ। ਸਮਾਨ ਭਾਈ, ਤੁਹਾਡੀ ਗੱਲ ਵਿੱਚੋਂ ਕੱਟ ਰਿਹਾ, ਉਹਦੇ 'ਚ ਇਹ ਹੈ ਕਿ ਲਾਜ਼ਮੀ ਨਹੀਂ ਹੈ। ਸਹੀ ਹੈ ਕਿ ਉਹਨੂੰ ਪੜ੍ਹੇ ਲਿਖੇ ਨੂੰ ਡਿਗਰੀ ਵਾਲੇ ਨੂੰ ਇੱਥੇ ਜੋਬ ਮਿਲ ਜਾਏਗੀ। ਬਿਲਕੁਲ, ਆਪਣੇ ਹੁਨਰ ਤੇ ਉਹਦੀ ਕਾਮਯਾਬੀ ਜਿਹੜੀ ਉਹਨੇ ਪਿੱਛੋਂ ਹਾਸਿਲ ਕੀਤੀ, ਅਗਰ ਉਹ ਅਪਰੂਵਲ ਇੱਥੇ ਕਰਦਾ ਹੈ ਤੇ ਉਹਨੂੰ ਮਿਲੇਗੀ, ਵਰਨਾ ਨਹੀਂ ਉਹ ਵੀ ਧੱਕੇ ਹੀ ਖਾਏਗਾ ਇੱਥੇ। ਬਿਲਕੁਲ ਇਦਾਂ ਹੀ ਆ, ਬਿਲਕੁਲ ਲਾਜ਼ਮੀ ਨਹੀਂ। ਤੁਹਾਡੇ ਕੋਲ ਡਿਗਰੀਆਂ ਤਾਂ ਤੁਸੀਂ ਬਹੁਤ ਅੱਛੀ, ਜੇ ਤੁਹਾਡੀ ਕਿਸਮਤ ਵੀ ਬੜੀ ਮੈਟਰ ਕਰਦੀ ਆ ਨਾ, ਇਹ ਕਹਿ ਸਕਦੇ ਆ। ਕਈ ਬੰਦੇ ਨੇ ਜੈਕ ਲੱਗੇ ਆ ਜੀ, ਅਨਪੜ੍ਹ ਵੇਖ ਲਓ ਕਿੱਥੇ ਕਿੱਥੇ ਪੋਸਟਾਂ ਤੇ ਬੈਠੇ ਆ, ਬਹੁਤ ਹਾਈ ਲੈਵਲ ਤੇ ਅਰਬਾਬ ਬਣ ਗਏ ਆ, ਇਹ ਕੋਈ ਸ਼ੱਕ ਨਹੀਂ। ਉਹਨਾਂ ਦੇ ਥੱਲੇ 50-50 ਵਰਕਰ ਕੰਮ ਕਰ ਰਹੇ ਜੀ। ਸਹੀ ਸਹੀ ਸਹੀ, ਲੇਕਿਨ ਕੁਛ ਐਸੇ ਵੀ ਨੇ ਵਿਚਾਰੇ ਆਪਣੀ ਜ਼ਿੰਦਗੀ ਤੋਂ ਤੰਗ ਹੋਏ ਪਏ ਨੇ। ਬਿਲਕੁਲ, ਤੇ ਨਿਕਾਸ਼ ਭਾਈ, ਉਸਮਾਨ ਭਾਈ, ਤੁਹਾਡੀ ਬਹੁਤ ਸ਼ੁਕਰੀਆ, ਬਹੁਤ ਥੈਂਕ ਯੂ। ਤੇ ਇਨਸ਼ਾਅੱਲਾ ਆਪਾਂ ਡੇਲੀ ਬੇਸ ਉੱਤੇ ਕਿਸੇ ਨਾ ਕਿਸੇ ਟੌਪਿਕ ਦੇ ਉੱਤੇ ਦੋਸਤਾਂ ਨੂੰ ਜ਼ਰੂਰ ਗਾਈਡ ਕਰ ਸਕਦੇ, ਜਿੰਨੇ ਇੰਜੋਏ ਕਰ ਸਕਦੇ ਹਾਂ ਆਪਾਂ ਗਾਈਡ ਕਰ ਸਕਦੇ ਹਾਂ। ਕੋਈ ਐਨੀਵਨ ਕੰਟਰੀ ਦੇ ਸਾਡੇ ਭਾਈ ਨੇ, ਅਸੀਂ ਸਾਰਿਆਂ ਨੂੰ ਜਨਾਬ ਜੋ ਸਾਡੇ ਵਾਸਤੇ ਹੋਇਆ ਸੀ ਫਿਲਹਾਲ, ਤੇ ਇਸ ਲਈ ਅਸੀਂ ਈਜ਼ੀ ਲੈਂਗੁਏਜ ਨੂੰ ਯੂਜ਼ ਕੀਤਾ ਪੰਜਾਬੀ ਦੇ ਵਿੱਚ ਕਿ ਸਾਰਿਆਂ ਨੂੰ ਸਮਝ ਆ ਜਾਵੇ, ਠੀਕ ਹੈ ਨਾ। ਤੇ ਤੁਹਾਡੇ ਦੋਸਤਾਂ ਦਾ ਬਹੁਤ ਸ਼ੁਕਰੀਆ, ਨਿਕਾਸ਼ ਭਾਈ ਬਹੁਤ ਸ਼ੁਕਰੀਆ ਤੁਹਾਡਾ, ਉਸਮਾਨ ਭਾਈ ਬਹੁਤ ਸ਼ੁਕਰੀਆ ਤੁਹਾਡਾ। ਤੇ ਮੈਂ ਤੁਹਾਨੂੰ ਲਾਸਟ ਦਫ਼ਾ ਇੱਕ ਦਫ਼ਾ ਇਹ ਅਲਤਾਉਣ ਸ਼ਾਰਜਾ ਵਾ ਜੀ, ਇਹਦਾ ਤੁਸੀਂ ਵਿਊ ਦੇਖ ਲਓ। ਆਹ ਜਿਹੜੀਆਂ ਬਿਲਡਿੰਗਾਂ ਨੇ ਜਿੱਦਾਂ ਇਹਨਾਂ ਨੇ ਗੱਲ ਕੀਤੀ ਹੈ ਕਿ ਸਾਨੂੰ ਸਿਰਫ ਆਹ ਹੀ ਨਹੀਂ ਜਾਣ ਦਿੰਦੀਆਂ ਵਾਪਸ, ਨਾ ਸਾਨੂੰ ਆਪਣੇ ਮੁਲਕ ਦੇ ਵਿੱਚ ਹੋਰ ਦੀ ਕੋਈ ਵਜ੍ਹਾ ਨਹੀਂ ਹੈ। ਬਾਕੀ ਆਪਣਾ ਖਿਆਲ ਰੱਖਣਾ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਜੀ, ਅੱਲਾਹ ਹਾਫਿਜ਼।